हाँ जी अम्मी जी, ओए होए होए होए, अब बुरा कुर्ता पार दिता अम्मी जोड़ा हां जकार के आहो पठे पार होए कपड़े ने तो इथे चुकदे हां मगला तो सास घर तो पार गया तो नवे पाक जाया करो ना पठे वडन पठियां च तो नहीं ना नवे पई पई तो काम तो पता चले भाई चौधरी साहब जान नवे कपड़े पा के पठे वड़ देन जांदे ने हूं डबल तू ही वड़ रही दो तरह दिन होए ने चौधरी कपड़े पाक जाने ना वाला की हुंदा लोकी की पिछवा आंदे देख चौधरी बने जोड़ा काटन दा पाक ते केन जा कर जांदा चलो जा बोल कर जांदा आया की जो कर जांदे नहीं पे की आंदे ओ गए हो जांदे ने अस्सलाम वालेकुम मैं वाजे मीर हमजा सुबह सुबह बदल ना भरे ने आसमान अम्मी होरां भर दी तेने मेरे कान नेम दे पत्तियां तो मैं अनजान अम्मी होड़ी आंदे ने एहो जे हुंदे ने दरेक वड़ गए अज दा लोग फिर इत्थे करने आन लेट्स गो तुसी वेख लो इत्थू जे है ना नीम दे पत्ते नीम दे पत्ते जे है ना अम्मी होड़ी नुस्खा बनांदे ने गोडे चलाने वास्ते ओहदे ते इस्तेमाल करदे ने इस वास्ते इत्थू आ के ना रदाना खरीदे ने ओ उत्थे बड़े ट्रक लोते इन्हें पता नहीं की होया अल्लाह खैर ही करे एक्सीडेंट हो गया लगता कोई अस्सलाम वालेकुम What happened here? गड्डियां बजियां आप जी बजियां ओए होए अस्तगफिरुल्लाह और टायर दी हालत चेक करो अल्लाह माफ करे जी है ना बाबा जी भैरा एक्सीडेंट हो गया मतलब दो ट्रक आपस जी है ना इतने टकरा गए हाडे अड्डे च सर गए एक है ट्रक जी फुल लगू मतलब टुट गया जी हुंदे भी बड़े चलते भी बड़े तेज ने हुंदे भी बड़े ताकतवर ने और चेक करो टायरों की हालत थलो बज भी जाई हो गया ऐसा ताड़े ट्रक ने ताड़ा हो गया ठीक हो गया मतलब कि दू गया टन मतलब टकराए ने फजर टाइम एक ट्रक सीमेंट आला ही मतलब शायद सीमेंट ही एक ट्रक और रेत आला ही वेखो रेत जी है ना रोड़ी ये रेत का भरिया वेलो कि भार मतलब दूँ फुल वजन ही ए फुल वजन ही रेत भी गिली ही तो भारी बड़ी होंगी रेत तुम्हें पता ही है तो जो बड़ा ट्रक है ना वो जो सीमेंट ही तो सीमेंट भी भारा होंगे तो पता नहीं की मामला तो नहीं है कोई ड्राइवर से हो गया या साइड से इन्ना मसला हो पुछ कि उसने की मामला तो हो ड्राइवर आ जाते हैं सुते ने पुछने वे जागण हली अगे ना जाए तो फिर बड़ी जान देने अगे ट्रक ता ही तुम बैठे हो सौ नहीं हो गया कि सुते हैं दो एक दूजे की साइडा तुर गए हूँ पता नहीं कौन सुता ही बड़ा फुल कीते पड़ताली फिर जागदा मोड़े फिर दो टकरा गई पिछू की टकराइए फिर वजह से टायर भी ब्लास्ट हो गए सारे और ट्रक भी जैसे उल्ट गया वजन नहीं उसे खाली होना चलो फिर उल्टन का खतरा नहीं होना इन्ना भारी उठते फिर वजह से जैसे पर उल्ट गया आइए होना काम चेक करो ओए अच्छा निकलो बाहर
ਉਹਨਾਂ ਉੱਤੇ ਲਿਖਿਆ ਫਿਰ ਵੀ ਤੁਹਾਨੂੰ ਪੜ੍ਹਨਾ ਹੁੰਦਾ ਪਿਆ ਕਿ ਅੰਦਰ ਨਹੀਂ ਜਾਣਾ। ਉਹ ਆਉਂਦੇ ਨਾ ਜਾਨ ਹੈ ਤੋ ਜਹਾਨ ਹੈ, ਬਾਕੀ ਜੇ ਨਾ ਜਾਨ ਜੂਨ ਬਾਜੇ ਬਾਕੀ ਨੁਕਸਾਨ ਨੁਕਸੂਨ ਜੇ ਨਾ ਬਾਅਦ 'ਚ ਪੂੜਾ ਹੁੰਦਾ ਰਹੇਗਾ ਅਤੇ ਜਾਨ ਤੁਰ ਗਈ ਤਾਂ ਫਿਰ ਦੁਬਾਰਾ ਵਾਪਸ ਨਹੀਂ ਨਹਾਉਣੀ। ਜਾਓ ਘਰ ਰੋਟੀ ਖਾਓ ਜਾ ਕੇ। ਖਾ ਵੀ ਆਏ ਹੋ? ਵਾਹ ਬਈ ਵਾਹ, ਬੜੀ ਛੇਤੀ ਪੱਕ ਜਾਂਦੀ ਤੁਹਾਡੀ ਰੋਟੀ। ਕਿ ਜੁੱਤੀਆਂ ਖਾ ਕੇ ਆਏ ਹੋ ਨਾਸ਼ਤੇ 'ਚ? ਜੁੱਤੀਆਂ ਨਾਸ਼ਤੇ 'ਚ ਜੁੱਤੀਆਂ ਤਾਂ ਨਹੀਂ ਖਾ ਕੇ ਆਏ? ਨਹੀਂ ਕੀ ਬਸ ਜੁੱਤੀਆਂ ਖਾ ਕੇ ਆਓ, ਇਹ ਜੁੱਤੀਆਂ ਖਾ ਕੇ ਆਏ। ਅੱਛਾ ਇਹ ਖਾ ਗਿਆ, ਇਹ ਤਾਂ ਇਹ ਵੀ ਖਾਣ ਡਿਆ। ਕੁਛ ਵੀ ਹੋ ਜਾਣਾ ਜਾਣੇ ਆਪਣਾ ਸ਼ੁਗਰ ਮੇਲਾ ਲਿਜਾਣਾ ਸ਼ੁਰੂ ਕਰ ਲੈਂਦੇ ਹਰ ਥਾਂ ਹੀ। ਹੁਣ ਉਹਨੂੰ ਆਉਂਦੇ ਨੇ ਵੀ ਇਹ ਡਰਾਈਵਰ ਬੈਠਾ ਸੀ, ਆਹ ਡਰਾਈਵਰ ਜੀ ਨੂੰ ਫੜ ਕੇ ਲਾਈਓ ਪਤੇ ਨੀ ਮੇਰਾ ਧਿਆਨ ਪਿਆ ਅੱਜ ਤੱਕ। ਅੱਛਾ ਅੱਗੇ ਵਾਵਾ ਟਰੱਕ ਇੱਥੇ ਇਕੱਠੇ ਹੋਏ, ਮੈਂ ਥੋੜਾ ਨੂੰ ਆ ਗਿਆ। ਇਸ ਟਰੱਕ ਦੀ ਜਾਣ ਅੱਗੋਂ ਹਾਲਤ ਜਾਗੜੋ ਐਲੀ ਸਾਨੂੰ ਜਾਣਾ ਵਜਾ ਜਦੋਂ ਮਤਲਬ ਫੁੱਲ ਪਿੰਜੜੀ ਪਿੰਜੜੀ ਹੋ ਗਿਆ। ਆ ਚੈੱਕ ਕਰੋ ਇੱਧਰ ਜ਼ਫਰਵਾਲ ਕੋਲ ਨਾਲਾ ਡੇ ਕੇ ਨਾ ਉੱਥੋਂ ਰੇਤ ਸ਼ੇਤ ਲਿਆਉਂਦੇ ਨੇ, ਇਹ ਵੀ ਡੈਂਪਰ ਵੀ ਉੱਥੋਂ ਰੇਤ ਲੈ ਕੇ ਆਉਣ ਡਿਆ ਸੀ। ਮਤਲਬ ਉਸ ਟਾਈਮ ਚੱਲਦੇ ਜੀ ਟਰੈਫਿਕ ਘੱਟ ਹੁੰਦੀ ਹੈ ਤਾਂ ਫਿਰ ਵੀ ਜਿਹਾ ਐਕਸੀਡੈਂਟ ਹੋ ਗਿਆ। ਸਾਰੇ ਨੰਗਾਉਂਦੇ ਨੇ, ਮੈਂ ਵੀ ਅੰਦਰੋਂ ਜਾ ਕੇ ਤੁਹਾਨੂੰ ਵਹਾ ਗਿਆ ਨਾ। ਉਹ ਡੈਂਪਰ ਤਰਾ ਹੋੜ ਆ ਗਏ ਜੀ, ਇਸ ਰੋਡ ਤੇ ਬੜੇ ਟੈਂਪਰ ਚੱਲਦੇ ਨੇ। ਇਹ ਚੈੱਕ ਕਰੋ ਟਾਇਰ ਕਿੰਜ ਪਿਛਲੇ ਬਲਾਸਟ ਹੋਏ ਨੇ, ਪਟਾਕੇ ਚੱਲੇ ਨੇ ਟਾਇਰਾਂ ਦੇ, ਉਹ ਉਤਲਿਆਂ ਦੇ ਵੀ ਤੇ ਆਹ ਥੜਲਿਆਂ ਦੇ ਵੀ। ਉਹ ਵੇਹੋ ਜਾਣੇ ਫਿਰ ਨਹੀਂ ਮੁੜਦੇ ਪਏ ਇੱਥੇ ਜਾਣ ਲੋ। ਬਾਈ ਹੋਰੀ ਕਹਿਣ ਡੇ ਜਿਹੜਾ ਬਚ ਬਚਾਈ ਹੋ ਗਿਆ, ਮਤਲਬ ਬਹੁਤੀ ਖਤਰਨਾਕ ਸੱਟਾਂ ਨਹੀਂ ਲੱਗੀਆਂ, ਸੱਟਾਂ ਤਾਂ ਆਖਰ ਲੱਗਣੀ ਥੋੜ੍ਹੀਆਂ ਬਹੁਤੀਆਂ ਲੱਗੀਆਂ ਨੇ ਬਸ, ਬਾਕੀ ਦੁਆ ਕਰੋ ਅੱਲਾ ਤਾਲਾ ਜਿਹਾ ਸਭ ਨੂੰ ਸਿਹਤ ਤਾਂ ਫਰਮਾਏ। ਸੁਬਾਹ ਦਾ ਟਾਈਮ ਹੈ ਅਤੇ ਵਾਮ ਜਿਹਾ ਨਾ ਇੱਥੇ ਵਾਵਾ ਹੀ, ਮਤਲਬ ਹੁਣ ਟ੍ਰੈਫਿਕ ਸ਼ੁਰੂ ਹੋਈ ਹੈ ਸੁਬਾਹ ਸੁਬਾਹ, ਵਾਵਾ ਇਕੱਠੀ ਹੋਈ ਜਾਂਦਾ ਜੀ। ਵਾਮ ਨੂੰ ਸੁਬਾਹ ਹੀ ਪਤਾ ਚੱਲਿਆ ਅਤੇ ਜੇ ਨਾ ਇਸ ਟਾਈਮ ਵਾਵਾ ਹੀ ਰਸ਼ ਹੋ ਗਿਆ ਇੱਥੇ। ਇਸ ਟਾਈਮ ਜਿਹੜਾ ਮੈਂ ਆਪਣੀ ਸ਼ਾਹੀ ਸਵਾਰੀ ਖੋਤੀ ਰੇਹੜੀ 'ਤੇ ਬਹਿ ਕੇ ਜਾਣ ਡਿਆ, ਮੇਰੀ ਆਪਣੀ ਬਿਮਾਰੀ ਉਹ ਖਲੋਤੀ ਹੈ ਬੜਾ। ਮੈਂ ਤਾਂ ਉਹ ਬੜੀ ਦੌੜਦੀ ਹੈ, ਮੈਂ ਉਂਝ ਮੈਂ ਤੇਰੇ ਝੂੰਡਾ ਲੈ ਲਈ ਹੈ। ਆਹੋ ਮੈਂ ਵਾਵਾ ਚਿਰ ਬਾਅਦ ਰੇਹੜੀ 'ਤੇ ਬੈਠਾ, ਮੈਂ ਆਪਣੇ ਹੀ ਵੱਢਣੇ ਨੇ ਜੀ, ਆਪਣੇ ਆਪਣੇ ਵੱਢਣੇ ਆ। ਹਾਂਜੀ ਬਚ ਬਚਾ ਹੋ ਗਿਆ, ਆ ਸੱਟਾਂ ਸੁੱਟਾਂ ਬਸ ਲੱਗੀਆਂ। ਆਹੋ ਜੀ ਫਿਰ ਕੁਛ ਨਹੀਂ ਹੋਣਾ ਸੀ ਨਾ, ਜਾਨਾ ਭੱਜ ਗਈਆਂ ਵੱਡੀ ਗੱਲ ਹੈ ਬੜੀ। ਚਲੋ ਜੀ ਗੱਡੀ ਲੈ ਕੇ ਹੁਣ ਚੱਲੀਏ ਘਰ ਨੂੰ। ਟੋਇਟ ਸਾਹਿਬ ਤੁਹਾਡੇ ਮਹੱਲੇ ਐਕਸੀਡੈਂਟ ਹੋਇਆ ਤੁਹਾਨੂੰ ਪਤਾ ਹੀ ਨਹੀਂ, ਅਸੀਂ ਵੇਖੋ ਪੜਦੇ ਮਹੱਲਿਓਂ ਆ ਗਏ ਹਾਂ। ਉਹ ਮੈਂ ਪਤੇ ਸ਼ਤੇ ਲੈਣਾ ਆ ਤੇ ਉਹ ਉੱਥੋਂ ਮੈਂ ਵੇਖਿਆ, ਮੈਂ ਟਰੱਕ ਵਾਹ ਖਲੋਤੇ ਨੇ ਇੱਥੇ, ਉਹ ਮੈਂ ਇੱਥੇ ਆਇਆ ਤਾਂ ਅੱਗੇ ਆਹੋ ਅੱਲਾ ਦਾ ਕਣਾ ਫਸਣਾ ਬਚ ਬਚਾ ਹੋ ਗਿਆ। ਦੁਨੀਆਂ ਜਿਹੜੀ ਨਾ ਤੋਵਾ ਤੋਫ ਕਰਕੇ ਜਾਂਦੀ ਪਈ ਵੇਖ ਕੇ, ਅੱਲਾ ਕੋਲ ਮਾਫੀਆਂ ਮੰਗਣ ਡਈ ਹੈ। ਮਤਲਬ ਏਡਾ ਭਰਿਆ ਐਕਸੀਡੈਂਟ ਹੋਇਆ ਫਿਰ ਵੀ ਜੇ ਨਾ ਅੱਲਾ ਦੇ ਕਰਮ ਫਸਣ ਨਾਲ ਜਾਨੀ ਨੁਕਸਾਨ ਨਹੀਂ ਹੋਇਆ, ਮਤਲਬ ਸੱਟਾਂ ਲੱਗੀਆਂ ਇੱਕ ਦੀ ਲੱਤ ਟੁੱਟੀ ਹੈ ਅਤੇ ਬਾਕੀ ਸੱਟਾਂ ਸੁੱਟਾਂ ਲੱਗੀਆਂ ਨੇ, ਬਚ ਬਚਾ ਹੋ ਗਿਆ। ਗੱਡੀਆਂ ਦਾ ਨੁਕਸਾਨ ਤਾਂ ਜਿਹੜਾ ਫਿਰ ਪੂਰਾ ਹੁੰਦਾ ਰਹੇਗਾ ਜੇ ਜ਼ਿੰਦਗੀ ਨਾ ਆਏ। ਮੈਂ ਹੁਣ ਜਿਹੜਾ ਨਾ ਵਾਪਸ ਆ ਗਿਆ ਘਰ ਨੂੰ, ਚੱਲੀਏ ਵਾਪਸ। ਐਕਸੀਡੈਂਟ ਵੇਖ ਕੇ ਨਾ ਕਿੱਥੇ ਵੀ ਹੋਏ ਮੇਰੇ ਦਿਲ ਨੂੰ ਪਤਾ ਨਹੀਂ ਘਬਰਾ ਜਿਹਾ ਪੈ ਜਾਂਦਾ। ਮੈਂ ਨਾ ਜੇ ਅੱਗੇ ਡਰਾਈਵਰ ਬੈਠਾ ਹੋਣਾ ਜਾਂ ਜੇ ਨਾਲ ਬੈਠਾ ਹੋਣਾ ਉਦੋਂ ਕੀ ਸਿਚੁਏਸ਼ਨ ਹੋਣੀ ਜੀ, ਮਤਲਬ ਆਪਾਂ 'ਚ ਟਕਰਾਉਣ ਲੱਗੇ ਹੋਣੇ ਨੇ, ਕੀ ਜ਼ਿਹਨ 'ਚ ਆਉਂਦਾ ਹੋਣਾ। ਤੁਸੀਂ ਵੀ ਦੁਆ ਕਰਿਆ ਕਰੋ ਜਿਹੜਾ ਨਾ ਅੱਲਾ ਤਾਲਾ ਹਰ ਇੱਕ ਨੂੰ ਆਪਣੀ ਸੋਮਾਂ 'ਚ ਰੱਖੇ ਅਤੇ ਜਿਹਨੂੰ ਮਤਲਬ ਸਫ਼ਰ 'ਤੇ ਨਿਕਲਣ ਲੱਗੋ ਦੁਆ ਸ਼ੁਆ ਪੜ੍ਹ ਕੇ ਨਿਕਲੋ ਅਤੇ ਅੱਲਾ ਦਾ ਨਾਂ ਲਿਆ ਕੇ ਨਿਕਲੋ। ਅੱਲਾ ਤਾਲਾ ਹਰ ਇੱਕ ਦਾ ਸਫ਼ਰ ਜਿਹੜਾ ਨਾ ਆਸਾਨ ਕਰੇ ਅਤੇ ਮਹਿਫੂਜ਼ ਕਰੇ। ਆਮੀਨ ਸੁਮਾ ਆਮੀਨ। ਹੈਲੋ ਜੀ, ਆਪਣੇ ਨੇਮ ਦੇ ਪੱਤੇ ਆਉਂਦੇ ਹਨ ਲੈ ਕੇ ਆ ਅਤੇ ਕਿੰਨੇ ਲਿਆਉਣੇ ਹਨ? ਥੋੜ੍ਹੇ ਨਹੀਂ ਹੋਏ, ਇੰਨੇ ਵਾਲੇ ਕੀ ਕਰਨੇ, ਥੋੜ੍ਹੇ ਲਿਆਉਣੇ ਹਨ। ਬਹੁਤੇ ਹੋ ਗਏ ਨੇ, ਪਹਿਲਾਂ ਦੱਸਣਾ ਸੀ। ਥੁੱਕ ਜਾਂਦੇ ਨੇ ਨਾ ਤਦ ਵਾਸ ਥੋੜ੍ਹੇ ਲਿਆਉਂਦੇ ਨੇ, ਥੋੜ੍ਹੇ ਆਉਂਦੇ ਨੇ। ਉੱਥੇ ਐਕਸੀਡੈਂਟ ਹੋਇਆ ਅੱਜ ਬੜਾ ਪਿਆਰਾ। ਕਿੱਥੇ? ਸੜਕੇ। ਕਾਹਦਾ? ਟਰੱਕਾਂ ਦਾ ਆਪਸ 'ਚ। ਕਿਹੜੇ ਟਰੱਕਾਂ ਦਾ? ਇੱਕ 'ਚ ਉਹ ਹੀ ਰੇਤ ਅਤੇ ਇੱਕ 'ਚ ਸੀਮੈਂਟ ਸੀ। ਕਿੱਥੇ ਕਿਤੇ? ਇਹ ਅੱਡੇ 'ਚ। ਅੱਡੇ ਦੇ ਵਿੱਚ ਹੀ ਹੋਇਆ? ਬਚ ਗਿਆ ਕਿ ਬਚ ਬਚਾ ਹੋ ਗਿਆ? ਸੱਟਾਂ ਸੁੱਟਾਂ ਲੱਗੀਆਂ।
ਥੋੜੇ ਲਿਆਣੇ ਆਣੇ ਦੇ ਨਾ ਇੱਕ ਡਾਣੀ ਬੜੀ ਮੈਂ ਥੋੜੇ ਲੈ ਗਿਆ ਮੈਨੂੰ ਅਸੀਂ ਮੈਂ ਬਹੁਤੇ ਲੈ ਆ ਉਹਨੇ ਉਹ ਬੂਟੇ ਖਾਲੀ ਕੱਢ ਛੱਡਿਆ ਉਦੋਂ ਲਿਆ ਲਿਆ ਗਿਆ ਉਹਦਾ ਚਾਚੂ ਜੋ ਆਰਾਮ ਨਾਲ ਪਏ ਨੇ ਸੁੱਤੇ ਨੇ ਆਰਾਮ ਕਰਨ ਡੇ ਨੇ ਪੱਠੇ ਨੀ ਵੱਢਣ ਗਏ ਅੱਜ ਬੱਦਲ ਚੈੱਕ ਕਰੋ ਪੱਠੇ ਵੱਢਣ ਆਏ ਆ ਮੈਂ ਵੱਢੇ ਨੇ ਅੱਬੂ ਤੇ ਆਮਾ ਝੋਲੀ ਲੈਣ ਆ ਗਏ ਨੇ ਤੇ ਆਹ ਚੈੱਕ ਕਰੋ ਕਿੰਨਾ ਖੌਫਨਾਕ ਕਾਲਾ ਕਾਲੇ ਬੱਦਲ ਹੋਏ ਹਵਾ ਠੰਡੀ ਠਾਲ ਆਏ ਹਾਏ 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 ਬਾਕੀ ਹਾਲਤ ਮੇਰੀ ਚੈੱਕ ਕਰੋ ਮੈਂ ਤੁਸੀਂ ਮਤੇ ਆਖੋ ਹੀ ਨਾ ਕਮੈਂਟ ਕਰਕੇ ਜਾਣ ਕੇ ਝੂਠ ਬੋਲਿਆ ਕਿ ਪੱਠੇ ਜੇ ਨਾ ਮੈਂ ਵੱਡੇ ਨੇ ਅੱਬੂ ਜਿਹੜੀ ਜੇ ਹੁਣ ਹੀ ਆਏ ਨੇ ਮੈਂ ਵੀਡੀਓ ਨਹੀਂ ਬਣਾ ਦਿੰਦਾ ਮੋਬਾਈਲ ਚਾਰਜਿੰਗ 'ਤੇ ਲਾ ਗਿਆ 20% ਬੈਟਰੀ ਲਾ ਗਈ ਬਾਕੀ ਜੇ ਨਾ ਲੈਟ ਤੁਰ ਗਈ 40% ਹੋਈ ਬਾਕੀ ਹੁਣ ਫਿਲਹਾਲ ਫਿਰ ਪੱਠੇ ਲੈ ਕੇ ਜਾਈ ਜਲਦੀ ਜਲਦੀ ਇਨਸ਼ਾਅੱਲਾ ਜੇ ਨਾ ਅੱਜ ਦਾ ਵਲੋਗ ਇੱਥੇ ਘੰਟੇ ਐਂਡ ਜੇ ਬਾਰਿਸ਼ ਆਈ ਤਾਂ ਫਿਰ ਇਨਸ਼ਾਅੱਲਾ ਅੱਜ ਦੀ ਸਾਈਡ ਦਾ ਵਲੋਗ ਬਣਾਵਾਂਗਾ ਫਿਰ ਸ਼ੇਅਰ ਕਰਾਂਗਾ ਤੁਹਾਡੇ ਨਾਲ ਫਿਲਹਾਲ ਫਿਰ 2 ਮਿੰਟ ਇਜਾਜ਼ਤ ਇਨਸ਼ਾਅੱਲਾ ਨੈਕਸਟ ਵੀਡੀਓ 'ਚ ਰਹਾਂਗਾ ਫਕੀਰਾਂ ਨਾਲ ਸਦਾ ਕਰ ਚਲੇ ਮੀਆਂ ਖੁਸ਼ ਰਹੋ ਹਮ ਦੁਆ ਕਰ ਚਲੇ ਅੱਲਾ ਹਾਫਿਜ਼ ਕਿਉਂਕਿ ਬੱਦਲ ਆ ਗਿਆ ਸਵੱਥ ਜਲਦੀ ਜਲਦੀ ਪੱਠੇ ਚੋ ਕੇ ਘਰ ਨੂੰ ਖੜੀਏ